ਮੇਰੀ ਮਾਂ ਤੇ ਇੱਕ ਸੱਤ ਭਰਾ ਸਨ ਤੇ ਮੇਰੀ ਮਾਂ ਇੱਕ ਭੈਣ ਸਨ। ਅੱਛਾ, ਤੁਹਾਡੀ ਅੰਮੀ ਦੇ ਸੱਤ ਭਰਾ ਸਨ? ਹਾਂ, ਸੱਤ ਭਰਾ ਤੇ ਭੈਣ ਇੱਕੋ ਹੀ? ਭੈਣ ਇੱਕੋ ਹੀ। ਅੱਛਾ, ਯਾਨੀ ਕਿ ਤੁਹਾਡੀ ਅੰਮੀ ਸੱਤ ਭਰਾ ਹੀ ਸੀ? ਹਾਂ, ਹਾਂਜੀ, ਪੁੱਤਰ ਸੱਤ ਭਰਾ ਸਨ ਸਾਡੇ। ਉਹ ਤੇ ਬੜਾ ਪਿਆਰ ਕਰਦੇ ਹੋਣੇ ਫਿਰ ਆਪਣੀ? ਬੜਾ ਬੜਾ ਸਕੂਲ ਹੁੰਦਾ ਸੀ ਪੁੱਤਰ, ਬੜਾ ਸਕੂਲ। ਉਦੋਂ ਮੇਰੀ ਤਾਈ ਚੱਕੀ ਦਿੱਤੀ ਜਾ। ਅੱਛਾ, ਅਸੀਂ ਗੋਲੀ ਚੱਲੀ ਸਾਈ ਤੇ ਮੈਂ। ਅੱਛਾ, ਜਦੋਂ ਉਜਾੜੇ ਪਿਆ ਤੇ ਤੁਹਾਡੇ ਪਿੰਡ ਵਿੱਚ ਗੋਲੀ ਚੱਲ ਪਈ? ਹਾਂ। ਅੱਛਾ, ਸਿੱਖ ਆ ਗਏ? ਅੱਛਾ, ਸਿੱਖ ਆ ਗਏ, ਉਹਨਾਂ ਨੇ ਹਮਲਾ ਕਰਤਾ? ਹਾਂ, ਮੇਰਾ ਕਰਤਾ ਇਹ ਹਮਲਾ ਹੋ ਜਾਵੇ ਤੇ ਮੇਰੀ ਤਾਈ ਚੱਕੀ ਪਿੱਛੇ ਜਾ। ਅੱਛਾ, ਪਿੱਛੇ ਸਾਲਾਂ ਦੀ ਕੁੜੀਆਂ ਵੀ ਨੌਜਵਾਨਾਂ ਨੌਜਵਾਨਾਂ ਕੁੜੀਆਂ ਮੇਰੀ ਮਾਂ ਦੱਸਦੀ ਪੁੱਤਰ ਤੁਹਾਨੂੰ ਤਾਂ ਨਹੀਂ ਪਤਾ, ਨੌਜਵਾਨਾਂ ਕੁੜੀਆਂ ਸਿੱਖਾਂ ਨੇ ਖੋ ਲੈਣ ਤੇ ਉਹ ਕੋਈ ਕੋਈ ਕੁੜੀਆਂ ਇੱਕ ਕੁੜੀ ਸੀ ਉਹ ਸਿੱਖ ਕੁਰਾਨ ਪਾਕ ਪੜ੍ਹੀ ਸੀ, ਉਹ ਕੁਰਾਨ ਪਾਕ ਪੜ੍ਹੇ ਤੇ ਅੱਜ ਮੈਂ ਤਾਂ ਕੁਰਾਨ ਪਾਕ ਪੜ੍ਹਨੀ। ਅੱਛਾ, ਤੇ ਉਹ ਸਿੱਖਾਂ ਤੋਂ ਪੜ੍ਹਿਆ ਤਾ? ਸਿੱਖਾਂ ਨੇ ਕੀ? ਸਿੱਖਾਂ ਤੋਂ ਪੜ੍ਹਿਆ ਕਰ ਕੁਰਾਨ, ਤੈਨੂੰ ਮੈਂ ਨਹੀਂ ਆਇਆ। ਅੱਛਾ, ਉਹਨੇ ਕਿਹਾ ਤੂੰ ਕੁਰਾਨ ਪਾਕ ਪੜ੍ਹਿਆ ਕਰ? ਪੜ੍ਹਿਆ ਕਰ। ਅੱਛਾ, ਉਹ ਕੁਰਾਨ ਪਾਕ ਪੜ੍ਹਦੀ ਪਈ ਹੈ ਤੇ ਉਹਦੇ ਕੁੰਡ ਦਾ ਮੁੰਡਾ ਆ ਗਿਆ। ਅੱਛਾ, ਮੁੰਡਾ ਨਾ ਉਹ ਆਂਦੀ ਭਾਜੀ ਇਹ ਤਾਂ ਸਿੱਖ ਮੰਨੀ ਗਿਆ ਦਾਖਲ, ਭਾਜੀ ਜੀ ਵੀ ਮੇਰੀ ਮਾਂ ਕੋਲ ਮਾਂ ਪਿਓ ਕੋਲ ਪਹੁੰਚਾ ਦੇਣ ਤੈਨੂੰ ਤਾਂ ਬੜੀ ਗੱਲ ਹੈ। ਉਹ ਆਂਦਾ ਮੈਂ ਤੇਰਾ ਭਰਾ ਹਾਂ। ਲਓ ਫਿਰ ਸੱਜਣੋ, ਮਿੱਤਰੋ, ਬੇਲੀਓ, ਵੀਰੋ ਅਤੇ ਭਰਾਵੋ, ਅੱਜ ਅਸੀਂ ਪੰਜਾਬ ਦੇ ਜਿਸ ਪਿੰਡ ਵਿੱਚ ਆਏ ਬੈਠੇ ਹਾਂ ਇਹਦਾ ਨਾਂ ਹੈਗਾ ਵਾ ਚੱਕ 99 ਜੀਂਬੇ। ਇੱਥੇ ਸਾਡੇ ਨਾਲ ਇੱਕ ਬਜ਼ੁਰਗ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਨੇ ਸਾਨੂੰ 1947 ਦਾ ਵੇਲਾ, ਵੰਡ ਦਾ ਵੇਲਾ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਅਤੇ ਇਹਨਾਂ ਨੇ ਜੋ ਕੁਛ ਵੇਖਿਆ ਸੀ ਇਹਨਾਂ ਦੇ ਕੋਲ ਪੁੱਛਾਂਗੇ। ਅੰਮਾ ਹੋਰੀ ਸਾਡੇ ਨਾਲ ਮੌਜੂਦ ਨੇ, ਤੁਸੀਂ ਸਾਡੇ ਨਾਲ ਹੀ ਰਹੋ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਹਾਡੇ ਕੋਲ ਕਿਸੇ ਵੀ ਕਿਸਮ ਦੀ ਜਾਣਕਾਰੀ ਰਹਿ ਨਾ ਜਾਏ। ਅੰਮਾ ਜੀ, ਆਪਣਾ ਨਾਂ ਦੱਸਿਓ। ਨੂਰ ਇਲਾਹੀ। ਅਤੇ ਤੁਹਾਡੇ ਅੱਬਾ ਜੀ ਦਾ ਕੀ ਨਾਂ ਸੀ? ਮੇਰੇ ਅੱਬਾ ਜੀ ਦਾ ਪਰਵਾਨ। ਅਤੇ ਤੁਹਾਡੇ ਦਾਦਾ ਜੀ ਦਾ ਨਾਂ? ਚੇਤਾ ਨਹੀਂ ਆਉਂਦਾ। ਚਲੋ ਫਿਰ ਯਾਦ ਆਏਗਾ ਤਾਂ ਫਿਰ ਬਾਅਦ 'ਚੋਂ ਦੱਸ ਦਿਓ। ਅੱਛਾ, ਆਪਣੀ ਬਰਾਦਰੀ ਕਿਹੜੀ ਹੈ? ਸਾਡੀ ਬਰਾਦਰੀ ਰਾਣੀ। ਅੱਛਾ, ਅੰਮਾ ਜੀ ਜਿਹੜੇ ਪਿੰਡ ਵਿੱਚ ਅਸੀਂ ਬੈਠੇ ਹਾਂ ਚੱਕ 99 'ਚ, ਇਹਦੇ ਕੋਈ ਆਲੇ ਦੁਆਲੇ ਦੇ ਜਿਹੜੇ ਪਿੰਡ ਆ ਉਹ ਤਾਂ ਦੱਸੋ। ਉਹ ਆਲੇ ਦੁਆਲੇ ਇੱਕ ਕੁੜੀ ਨਿੱਕੀ, ਇੱਕ ਕੁੜੀ ਵੱਡੀ ਅਤੇ ਇੱਧਰ 95-96। ਅੱਛਾ, ਅਤੇ ਓਕੇ ਅੱਛਾ ਹੈ ਬੰਮਣੀਆ। ਅੱਛਾ, ਕਣੀ ਕਣੀ ਬਣਾ ਕੇ ਫੰਗੋ ਯਾਦ ਨਹੀਂ ਆਉਂਦਾ। ਅਗਾਂਹ ਇੱਥੇ ਨੇੜੇ ਨੇੜੇ ਚਮਿੰਦਾ ਮਾਲੂਆ। ਅੱਛਾ, ਅਤੇ ਜਦੋਂ ਵੰਡ ਪਈ ਆ ਪਾਕਿਸਤਾਨ ਬਣਿਆ ਵਾ ਉਦੋਂ ਤੁਹਾਡੀ ਉਮਰ ਕਿੰਨੀ ਕੁ ਸੀ? ਜਦੋਂ ਬਣਿਆ। ਅੱਛਾ, ਅਤੇ ਉੱਥੇ ਆਪਣਾ ਪਿਛਲਾ ਪਿੰਡ ਕਿਹੜਾ ਸੀਗਾ? ਪਿਛਲਾ ਪਿੰਡ ਸੀ ਮੋਦੀ। ਮੋਦੀ ਅਤੇ ਮੇਰੇ ਨਾਨਕੇ ਸਨ ਗੰਗਾ। ਅੱਛਾ, ਨਾਨਕੇ ਤੁਹਾਡੇ ਗੰਗਾ ਸੀ? ਗੰਗਾ ਸਨ। ਅੱਛਾ, ਤੇ ਤੁਹਾਡਾ ਜਿਹੜਾ ਪਿੰਡ ਮੋਦੀ ਸੀ ਉਹਨੂੰ ਤਹਿਸੀਲ ਜ਼ਿਲ੍ਹਾ ਕਿਹੜਾ ਲੱਗਦਾ ਸੀ? ਤੁਸੀਂ ਦੱਸ ਦੇਣੀ ਸੀ ਪਏ ਆ ਹਿਸਾਰ ਦੱਸਿਆ ਸੀ ਮੈਂ। ਹਾਂ, ਹਿਸਾਰ। ਹਾਂ, ਯਾਦ ਆ ਗਿਆ ਵਾ ਹਿਸਾਰ। ਅੱਛਾ, ਹਿਸਾਰ ਹਿਸਾਰ। ਅਤੇ ਜਿਹੜਾ ਉਹ ਗੰਗਾ ਸੀ ਤੁਹਾਡਾ ਨਾਨਕਾ ਪਿੰਡ, ਉਹ ਕਿੰਨਾ ਕੁ ਸੀ ਤੁਹਾਡੇ ਮੋਦੀ ਪਿੰਡ ਤੋਂ? ਬਸ ਇੰਨਾ ਕੁ ਸੀ ਕਿ ਮੈਂ ਨਿੱਤੀ ਕੁੜੀ ਸੀ ਵੱਡੀ ਕੁੜੀ। ਅੱਛਾ, ਲਾਗੇ ਲਾਗੇ ਸੀ? ਲਾਗੇ ਲਾਗੇ। ਅੱਛਾ, ਅਤੇ ਆਉਂਦੇ ਜਾਂਦੇ ਹੁੰਦੇ ਸੀ ਨਾਨਕੇ? ਹੈਂ, ਨਾਨਕੇ ਆਉਂਦੇ ਜਾਂਦੇ ਹੁੰਦੇ ਸੀ? ਨਾਨਕੇ ਜਾਂਦੇ ਜਾਂਦੇ ਸੀ, ਮੈਂ ਤਾਂ ਨਹੀਂ ਸੋਚਿਆ। ਅੱਛਾ, ਤੂੰ ਫਿਰ ਜ਼ਿਆਦਾ ਫਾਇਦਾ ਕਰ। ਅੱਛਾ, ਅਤੇ ਆਪਣੇ ਪਿੰਡ ਵਿੱਚ ਕਿਹੜੀ ਕਿਹੜੀ ਬਰਾਦਰੀਆਂ ਦੇ ਲੋਕ ਬੈਠੇ ਸਨ? ਅੱਛੇ ਪਿੰਡ ਨਹੀਂ, ਉੱਥੇ ਮੋਦੀ ਵਿੱਚ
ਉੱਥੇ ਦਾ ਨਹੀਂ ਮੈਨੂੰ ਪਤਾ ਮੁਸਲਮਾਨ ਉੱਥੇ ਸਾਰੇ ਕੋਰਾ ਮੁਸਲਮਾਨਾਂ ਦਾ ਪਿੰਡ ਸੀ ਜਾਂ ਕੋਈ ਮੁਸਲਮਾਨਾਂ ਦਾ ਅੱਛਾ ਲਾਗੇ ਲਾਗੇ ਆਈ ਮੁਸਲਮਾਨ ਸਾਰੇ ਮੁਸਲਮਾਨਾਂ ਦਾ ਅੱਛਾ ਅਤੇ ਉਹਦੀ ਨੰਬਰਦਾਰੀਆਂ ਕਿੰਨੀਆਂ ਸੀ ਕੋਈ ਯਾਦ ਜੇ ਨੰਬਰਦਾਰੀਆਂ ਤਾਂ ਬਥੇਰੀਆਂ ਸਨ ਅੱਛਾ ਬਹੁਤ ਵੱਡਾ ਪਿੰਡ ਸੀ ਆਪਣਾ ਹਾਂ ਸਾਡਾ ਪਿੰਡ ਬਥੇਰਾ ਵੱਡਾ ਸੀ ਅੱਛਾ ਅਤੇ ਕੋਈ ਸਕੂਲ ਹੁੰਦਾ ਸੀ ਆਪਣੇ ਪਿੰਡ 'ਚ ਹੈ ਸਕੂਲ ਹੁੰਦਾ ਸੀ ਹਾਂ ਸਕੂਲ ਹੁੰਦਾ ਹੋਵੇਗਾ ਅੱਛਾ ਮੈਨੂੰ ਨਹੀਂ ਪਤਾ ਇੱਥੋਂ ਆਏ ਸਕੂਲ ਦਾ ਮੈਨੂੰ ਪਤਾ ਅੱਛਾ ਕੁੜੀਆਂ ਮੇਰੀ ਛੋਟੀਆਂ ਛੋਟੀਆਂ ਇੱਥੇ ਚੀਕਾ ਦਾ ਪੜ੍ਹਿਆ ਅੱਛਾ ਅਤੇ ਜਿਹੜਾ ਮੋਦੀ ਪਿੰਡ ਸੀ ਉਹਦੇ ਆਲ ਦੁਆਲ ਕਿਹੜੇ ਕਿਹੜੇ ਪਿੰਡ ਸਨ ਮੋਦੀ ਪਿੰਡ ਦੇ ਆਲ ਦੁਆਲ ਗੰਗਾ ਅਤੇ ਆਪਣਾ ਕੀ ਵਾਜਾ ਉਹਨੂੰ ਯਾਦ ਨਹੀਂ ਆਉਂਦਾ ਕਈ ਪੁਲਿਸਾਂ ਪਤਾ ਉਹਨਾਂ ਨੂੰ ਯਾਦ ਨਹੀਂ ਨਾਨਕਾ ਤੇ ਗੰਗਾ ਪਿੰਡ ਸੀਗਾ ਤੇ ਹੋਰ ਉੱਥੇ ਆਪਣੀਆਂ ਰਿਸ਼ਤੇਦਾਰੀਆਂ ਕਿਹੜੀਆਂ ਕਿਹੜੇ ਪਿੰਡਾਂ ਵਿੱਚ ਸੀ ਰਿਸ਼ਤੇਦਾਰੀਆਂ ਬੰਦਾ ਮੈਂ ਤਾਂ ਇੰਨਾ ਨਹੀਂ ਦੱਸਿਆ ਸਾਡੀ ਮਾਂ ਨੇ ਅੱਛਾ ਤਾਈ ਨੇ ਮਾਂ ਨੇ ਬੈਠ ਦੋਵੇਂ ਨੂੰ ਪਾਸਾ ਪੁੱਤ ਇੱਥੇ ਕੁਲਕਿਤੇ ਸੱਟ ਆ ਗਿਆ ਕੁਲਕਿਤੇ ਚਾਰ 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 ਕਿਤੇ ਸੱਟੇ ਗਏ ਅਤੇ ਆਪਣਾ ਪਿੰਡ ਜਿਹੜਾ ਸੀਗਾ ਮੋਦੀ ਉਹਦੇ ਵਿੱਚ ਤੁਹਾਡਾ ਘਰ ਕਿੱਦਾਂ ਦਾ ਸੀਗਾ ਕੱਚਾ ਹੁੰਦਾ ਸੀ ਕਿ ਪੱਕਾ ਹੁੰਦਾ ਸੀ ਕੱਚਾ ਅੱਛਾ ਕੱਚੇ ਹੁੰਦੇ ਸਨ ਅੱਛਾ ਅਤੇ ਫਿਰ ਮਿੱਚੀ ਬੜੀ ਸੋਹਣੀ ਹੁੰਦੀ ਸੀ ਅੱਛਾ ਅਤੇ ਉਹਨੂੰ ਲਿਪਦੇ ਲੁਪਦੇ ਵੀ ਹੁੰਦੇ ਸੀ ਆਪ ਹਾਂ ਲਿਪਦੇ ਸਨ ਮੇਰੀ ਮਾਂ ਦੇ ਅੱਛਾ ਖੁੱਲੀਆਂ ਦੰਦਰਾਂ ਨੂੰ ਕੱਚੀਆਂ ਅੱਛਾ ਅਤੇ ਕੰਧਾਂ ਹੁੰਦੀਆਂ ਉੱਚੀਆਂ ਉੱਚੀਆਂ ਅੱਛਾ ਚਾਰ ਅੱਛਾ ਵਾਹ ਵਾਹ ਉੱਚੀਆਂ ਉੱਚੀਆਂ ਕੰਧਾਂ ਸੀ ਉੱਚੀਆਂ ਉੱਚੀਆਂ ਅੱਛਾ ਕੰਧਾਂ ਛੇ ਚਾਰ ਉੱਚੀਆਂ ਕੰਧਾਂ ਹੁੰਦੀਆਂ ਵੱਡੇ ਵੱਡੇ ਦਰਵਾਜ਼ੇ ਹੁੰਦੇ ਅੱਛਾ ਲੱਕੜ ਦੇ ਅੱਗੇ ਵੱਗੇ ਵੱਡੇ ਵੱਡੇ ਕੱਦੇ ਜਿਹਦੇ ਵਿੱਚ ਲੰਘ ਕੇ ਘਰੇ ਆਉਂਦੇ ਕੰਧਾਂ ਵਾਸਤੇ ਅੱਛਾ ਹੋਰ ਆਪਣੇ ਤੁਸੀਂ ਕੋਈ ਚਾਚੀਆਂ ਤਾਇਆਂ ਦੇ ਬਾਰੇ ਵਿੱਚ ਦੱਸੋ ਕਿੰਨੇ ਸੀ ਕੋਈ ਤੁਹਾਡੇ ਚਾਚੇ ਕੋਈ ਤਾਏ ਮੇਰਾ ਇਹ ਤੈਨੂੰ ਪਤਾ ਸਨ ਮੇਰਾ ਪਿਓ ਅੱਛਾ ਸੁਲਤਾਨ ਅਤੇ ਮੇਰਾ ਪਿਓ ਭਗਵਾਨ ਅਤੇ ਸੁਲਤਾਨ ਅਤੇ ਮੂਸਮਾਨ ਅੱਛਾ ਇਹ ਤੈਨੂੰ ਪਤਾ ਹੁੰਦੇ ਆ ਇਹਨਾਂ ਦੇ ਘਰ ਵੀ ਕੋਲ ਕੋਲ ਹੀ ਸਨ ਹੈਂ ਹਾਂ ਘਰ ਕੋਲ ਹੀ ਸਨ ਇਹਨਾਂ ਦੇ ਘਰ ਵੀ ਕੋਲ ਹੀ ਸਨ ਅਸੀਂ ਵਿੱਚੋਂ ਕੰਧ ਅੱਛਾ ਅਤੇ ਇੱਧਰ ਇਹ ਰਹਿੰਦੇ ਸਨ ਅਤੇ ਇੱਧਰ ਅਸੀਂ ਰਹਿੰਦੇ ਸਨ ਅੱਛਾ ਅਤੇ ਤੁਹਾਡੀ ਕੋਈ ਫੁੱਫੀ ਵੀ ਹੈ ਸੀ ਮੇਰੀ ਮਾਂ ਤਾਂ ਇੱਕ ਸੱਤ ਭਰਾ ਸਨ ਅਤੇ ਮੇਰੀ ਮਾਂ ਇੱਕ ਭੈਣ ਸਨ ਅੱਛਾ ਤੁਹਾਡੀ ਅੰਮੀ ਦੇ ਸੱਤ ਭਰਾ ਸਨ ਹਾਂ ਸੱਤ ਭਰਾ ਅਤੇ ਭੈਣ ਇੱਕੋ ਹੀ ਭੈਣ ਇੱਕੋ ਹੀ ਅੱਛਾ ਯਾਨੀ ਕਿ ਤੁਹਾਡੀ ਅੰਮੀ ਸੱਤ ਭਰਾ ਹੀ ਸੀ ਹਾਂ ਅੱਜ ਪੁੱਤਰ ਸੱਤ ਭਰਾ ਸਨ ਸਾਡੇ ਹੁਣ ਮਾਲ ਖਾਪਦਾ ਉਹ ਤਾਂ ਬੜਾ ਪਿਆਰ ਕਰਦੇ ਹੋਣੇ ਫਿਰ ਆਪਣੀ ਬੜਾ ਬੜਾ ਸਕੂਲ ਹੁੰਦਾ ਸੀ ਪੁੱਤਰ ਬੜਾ ਸਕੂਲ ਹੁਣ ਕਹਿੰਦੇ ਇੱਕ ਦੂਜੇ ਨੂੰ ਖਾ ਜਾਈਏ ਅਸੀਂ ਹੁੰਦੇ ਖੇਡ ਖੇਡ ਇੱਕ ਦੂਜੇ ਨੂੰ ਬੁਲਾ ਕੇ ਰੋਟੀ ਖਾਣੀ ਕਿੱਥੇ ਨੂੰ ਬੈ ਕੇ ਅੱਛਾ ਇੱਦਾਂ ਨਹੀਂ ਖਾਂਦੇ ਸਨ ਉਹ ਆਵੇ ਜਾਂਦਾ ਖਾ ਲਓ ਦਫਾ ਨਹੀਂ ਸਾਰਿਆਂ ਨੂੰ ਬਹਿ ਕੇ ਇਕੱਠੇ ਰੋਟੀ ਖਾਣੀ ਰਲ ਮਿਲ ਕੇ ਇਕੱਠੇ ਬਹਿ ਖਾਂਦੇ ਇਕੱਠੇ ਬਹਿ ਕੇ ਖਾਂਦੇ ਬੜੀ ਗੱਲ ਇੰਨਾ ਸਬਕ ਸੀ ਅੱਛਾ ਅਤੇ ਹੁਣ ਵੀ ਮੈਂ ਮੇਰੇ ਦੇਵਗੰਗ ਆਪ ਤੋਂ ਬਚਾਈ ਰੱਖਦੇ ਸਨ ਸਾਨੂੰ ਉਹਨਾਂ ਨਹੀਂ ਆਖਿਆ ਪੇਕੇ ਜਾਓ ਸੋਹਰੇ ਜਾਓ ਪਿੱਛੇ ਮਰਜ਼ੀ ਜਾਓ ਤੁਹਾਨੂੰ ਨਹੀਂ ਜਾਓ ਕੱਬੇ ਹੈਗੇ ਸਨ ਬਹੁਤ ਆਪ ਤੋਂ ਬਚਾਈ ਰੱਖਦੇ ਸਨ ਪਰ ਸਾਨੂੰ ਨਹੀਂ ਉਹਨਾਂ ਨੇ ਕੋਈ ਦੁੱਖ ਦੇਖਾ ਅੱਛਾ ਮੋਦੀ ਪਿੰਡ ਦੇ ਲਾਗੇ ਸ਼ਹਿਰ ਕਿਹੜਾ ਲੱਗਦਾ ਸੀਗਾ ਅੱਛਾ ਤੇ ਸੌਦਾ ਸੁਦਾ ਘਰ ਦਾ ਕਿੱਥੋਂ ਲਿਆਂਦੇ ਹੁੰਦੇ ਸੋ ਕੋਈ ਰਿਵਾਜ ਹੀ ਨਹੀਂ ਸੀ ਸ਼ਹਿਰ ਜਾਣ ਦਾ ਹਾਂ ਮੇਰਾ ਪਿਓ ਜਾਂਦਾ ਅਤੇ ਕੋਈ ਸੌਦਾ ਸੁਦਾ ਲੈ ਆਉਂਦਾ ਉਹ ਮੇਰੀ ਮਾਂ ਦਾ ਅਸੀਂ ਪੁੱਤਕੇ ਦੇ ਜਾਈਆਂ ਹੋਰ ਪਿੰਡੋਂ ਵੀ ਲੱਭ ਲੁੱਭ ਜਾਂਦੀਆਂ ਸੀ ਛਾਵਾਂ ਹਾਂ ਪਿੰਡੋਂ ਬਣੀਆਂ ਅੱਛਾ ਪਿੰਡੋਂ ਬਣੀਆਂ ਛਾਵਾਂ ਗਲੀਆਂ ਪਿੰਡੋਂ ਜਾਂਦੀਆਂ ਅੱਛਾ ਅਤੇ ਆਪਣੇ ਵੱਡਿਆਂ ਦਾ ਕੰਮ ਕੀ ਹੁੰਦਾ ਸੀ ਉੱਥੇ ਹੈਂ ਵੱਡਿਆਂ ਦਾ ਕੰਮ ਕੀ ਹੁੰਦਾ ਸੀ ਮਤਲਬ ਜ਼ਿਮੀਂਦਾਰਾ ਅੱਛਾ ਜ਼ਿਮੀਂਦਾਰਾ ਕਰਦੇ ਸੀ ਜ਼ਿਮੀਂਦਾਰਾ ਕਰਦੇ ਸੀ ਅੱਛਾ ਅਤੇ ਉਦੋਂ ਕਿਹੜੀਆਂ ਕਿਹੜੀਆਂ ਫਸਲਾਂ ਫੁਸਲਾਂ ਬੀਜਦੇ ਹੁੰਦੇ ਸਨ ਉੱਥੇ ਬੀਜਦੇ ਗਲੀ ਤਾਂ ਕਣਕ ਹੀ ਜਾਂਦੀ ਸੀ ਕਣਕ ਬਾਰਾ ਮੱਕੀ ਅੱਛਾ ਅਤੇ ਮੋਠ ਹੁੰਦੇ ਸਨ ਉਹਨਾਂ ਨੇ
ਮੇਰੀ ਮਾਂ ਜੀ ਬੱਚਾ ਤੁਹਾਨੂੰ ਪਤਾ ਉਹਨਾਂ ਨੀਕੀਆਂ ਸਫਾਈਆਂ ਹੁੰਦੀਆਂ ਅਤੇ ਉਹ ਅਸੀਂ ਤੋਂ ਟੋਟੇ ਲਿਆ ਕੇ ਪਕਾਉਣੀਆਂ ਮੂੰਗੀ ਮਸਰ ਅੱਛਾ ਅਤੇ ਉਹਨਾਂ ਨੀਕੀਆਂ ਸਫਾਈਆਂ ਹੁੰਦੀਆਂ ਹਰੀਆਂ ਲਿਆ ਕੇ ਪਕਾਉਣੀਆਂ ਤੁਹਾਨੂੰ ਨਹੀਂ ਪਤਾ ਅਤੇ ਉਹ ਬੜੀਆਂ ਸੋਹਣੀਆਂ ਬਣਦੀਆਂ ਅੱਛਾ ਅਤੇ ਉਹ ਆਪਣੇ ਜਿਹੜੇ ਸਿੱਖਾਂ ਸੁੱਖਾਂ ਨਾਲ ਕੋਈ ਤਲਕਾਤ ਹੁੰਦੇ ਸਨ ਵੱਡਿਆਂ ਦੇ ਹਾਂ ਅੱਛਾ ਮੇਰੇ ਚਾਚੇ ਦਾ ਸੀ ਬਸ ਖੋਲ ਕੀ ਦੱਸਦੇ ਸੀ ਉਹ ਨਾ ਨੇੜੇ ਨੇੜੇ ਆ ਹਰਨ ਅਤੇ ਮੋਹਨ ਹੁੰਦੇ ਹਰਨ ਅੱਛਾ ਹਰਨ ਨਹੀਂ ਹੁੰਦੇ ਸੀ ਹੀਰਾ ਨਾ ਅਤੇ ਇੱਕ ਜਾਨਵਰ ਦਾ ਨਾਂ ਸੀ ਮੋਹਨ ਉਹ ਬੜਾ ਵਹਿਰ ਕੇ ਜਾਂਦਾ ਹੁੰਦਾ ਮੋਹਨ ਮੋਰ ਮੋਹਨ ਮੋਹਨ ਅੱਛਾ ਉਹਦਾ ਨਾਂ ਜਾਨਵਰ ਦਾ ਮੋਹਨ ਸੀ ਹਰ ਆਦਮੀ ਚ ਵਜੇ ਦੇ ਵਿੱਚ ਸੀ ਅੱਛਾ ਮੋਹਨ ਸੀ ਨਾ ਮੋਹਨ ਉਹਦਾ ਨਾਂ ਅੱਛਾ ਅਤੇ ਹਰਨ ਅਤੇ ਮੇਰਾ ਚਾਚਾ ਨਾ ਉਹ ਜਖੀਰੇ ਵਿੱਚ ਮਾਰ ਮਾਰ ਕੇ ਲਿਆ ਕੇ ਖਾਂਦੇ ਗੋਸ਼ਤ ਅੱਛਾ ਉਹਨਾਂ ਦਾ ਸ਼ਿਕਾਰ ਕਰਕੇ ਲਿਆਉਂਦੇ ਹੁੰਦੇ ਸਨ ਹਾਂ ਸ਼ਿਕਾਰ ਕਰਕੇ ਅਤੇ ਉਹ ਆਉਂਦੇ ਸੀ ਮੂਸਲੇ ਗੰਦ ਨਹੀਂ ਗਿਆ ਇਹ ਮੂਸਲੇ ਸਾਡੇ ਜਖੀਰੇ ਸਾਰੇ ਜੰਗਲ ਖਾਂਦੇ ਇਹਨੂੰ ਅਸੀਂ ਮਾਰਾਂਗੇ ਗੋਲੀਆਂ ਅੱਛਾ ਜਦੋਂ ਵੰਡ ਪਈ ਉਦੋਂ ਕਹਿੰਦੇ ਸਨ ਹੈਂ ਜਦੋਂ ਯਾਨੀ ਪਾਕਿਸਤਾਨ ਬਣਿਆ ਉਦੋਂ ਕਹਿੰਦੇ ਸੀ ਅੱਛਾ ਉਹ ਜੋ ਕਹਿੰਦੇ ਸਨ ਕਦੇ ਉਹ ਜ਼ਿਆਦਾ ਪਿਆ ਹੈ ਹਾਂ ਹਾਂ ਖੜੇ ਖੜੇ ਹੁੰਦੇ ਦੱਸਾਂ ਦੇ ਵਿੱਚ ਅੱਛਾ ਅਤੇ ਮੇਰੀ ਮਾਂ ਤਾਂ ਦੱਸਦੀ ਅਸੀਂ ਪੁੱਤਰ ਲਾਸ਼ਾਂ ਦੇ ਉੱਤੋਂ ਚੜ੍ਹ ਚੜ੍ਹ ਕੇ ਆਉਂਦੇ ਅਸੀਂ ਮਾਰੇ ਲਾਸ਼ਾਂ ਉੱਤੋਂ ਲੰਘ ਲੰਘ ਕੇ ਲਾਸ਼ਾਂ ਨਹੀਂ ਹੁੰਦੀਆਂ ਆਪਣੀਆਂ ਹਾਂਜੀ ਹਾਂ ਜਸ਼ਨ ਉਹ ਲਾਸ਼ਾਂ ਸਾਡੇ ਲਾਸ਼ਾਂ ਦੇ ਉੱਤੋਂ ਚੜ੍ਹ ਚੜ੍ਹ ਕੇ ਆਏ ਅੱਛਾ ਇਹ ਦੱਸੋ ਕਿ ਜਦੋਂ ਵੰਡ ਪਈ ਹੈ ਕਿੰਨਾ ਕੁ ਚਿਰ ਪਹਿਲਾਂ ਪਤਾ ਲੱਗ ਗਿਆ ਸੀ ਕਿ ਪਾਕਿਸਤਾਨ ਬਣ ਗਿਆ ਵਾ ਅਤੇ ਸਾਨੂੰ ਹੁਣ ਇੱਥੋਂ ਉੱਠ ਕੇ ਜਾਣਾ ਪੈਣਾ ਵਾ ਉਹ ਇਹਨਾਂ ਤੋਂ ਮੇਰੀ ਮਾਂ ਨੂੰ ਪਤਾ ਹੋਵੇਗਾ ਅੱਛਾ ਮੈਂ ਚੱਲ ਜੀ ਤੁਹਾਡੀ ਤਾਈ ਕੀ ਕਰਦੀ ਪਈ ਸੀ ਉਦੋਂ ਉਦੋਂ ਮੇਰੀ ਤਾਈ ਚੱਕੀ ਪਿੱਛੇ ਜਾ ਅੱਛਾ ਅਸੀਂ ਗੋਲੀ ਚੱਲੀ ਖਾਈ ਤੇ ਮੈਂ ਅੱਛਾ ਜਦੋਂ ਉਜਾੜੇ ਪਿਆ ਤਾਂ ਤੁਹਾਡੇ ਪਿੰਡ ਵਿੱਚ ਗੋਲੀ ਚੱਲ ਪਈ ਹਾਂ ਅੱਛਾ ਸਿੱਖ ਆ ਗਏ ਅੱਛਾ ਸਿੱਖ ਆ ਗਏ ਉਹਨਾਂ ਨੇ ਹਮਲਾ ਕਰਤਾ ਹਾਂ ਮੇਰਾ ਕਰਤਾ ਅਸੀਂ ਹਮਲਾ ਹੋਈ ਜਾਵੇ ਤਾਂ ਮੇਰੀ ਤਾਈ ਚੱਕੀ ਪਿੱਛੇ ਜਾ ਅੱਛਾ ਕੁੱਤੇ ਮੇਰੇ ਵਰਗਾ ਮੁੰਡਾ ਭੱਜਿਆ ਉਹਨੇ ਆਖਾ ਆ ਮਾਈ ਚੱਕੀ ਪਿੱਛੇ ਨੂੰ ਤੂੰ ਮਾਰਦੇ ਨਹੀਂ ਉਸ ਮੈਂ ਮਾਈ ਭੱਜਿਆ ਆ ਗੋਲੀ ਆ ਗਈ ਗੋਲੀ ਚੱਲੀ ਖਾਲੀ ਮਾਰੀ ਜਾਣੇ ਅੱਛਾ ਉਹਨੂੰ ਜੱਗੇ ਛੱਡ ਲੈ ਜਾਂਦੇ ਅੱਗੇ ਜਾਏਗਾ ਉਹ ਹਟਾਵੇ ਬਿਚੇਗਾ ਮੁੰਡਾ ਰਹਿੰਦੇ ਤਾਂ ਆ ਦੱਗੇਗਾ ਸਾ ਤੂੰ ਆਪ ਜਾਨ ਬਤਾ ਆ ਜੀ ਮੇਰੀ ਜਾਨ ਦੀ ਖੈਰ ਜੇ ਮੈਂ ਮਰ ਗਈ ਤਾਂ ਦੱਗੇ ਵੀ ਮਰ ਜਾਂ ਧੱਗੇ ਹਾਂ ਧੱਗੇ ਇੱਥੇ ਗਏ ਆਈ ਅੱਛਾ ਢੱਗੇ ਨਾਲ ਲੈ ਕੇ ਆਏ ਹਾਂ ਜਗਮੇ ਗਏ ਗਏ ਆਈ ਜਗਮੇ ਗਏ ਆ ਪੇਕੇ ਕਿੰਨੇ ਸੀ ਢੱਗੇ ਦੋ ਬੜੀ ਗੱਲ ਆ ਉਹ ਬੜਾ ਪਿਆਰ ਹੋਣਾ ਨਾ ਉਹਨਾਂ ਨੂੰ ਢੱਗਿਆ ਨਾ ਹਾਂ ਉਹਨੂੰ ਪਿਆਰ ਹੋਣਾ ਅੱਛਾ ਬਹੁਤ ਪਿਆਰ ਘਰ ਦੇ ਪਾਲੇ ਹੋਣੇ ਆ ਹਾਂ ਅੱਛਾ ਘਰ ਦੇ ਪਾਲੇ ਤੋ ਉੱਥੇ ਗਿਆ ਜੀ ਕੁਛ ਆ ਵੀ ਪੇਕੇ ਗੱਲ ਮੇਰੇ ਉੱਥੋਂ ਉੱਥੇ ਤੇ ਪਤਾ ਨਹੀਂ ਰਾਸ ਪੁੱਤਰ ਅੱਛਾ ਫਿਰ ਸਾਰੇ ਪਿੰਡ ਇਕੱਠਾ ਹੀ ਉੱਠਿਆ ਸੀ ਪਿੰਡ ਆਪਣਾ ਸਾਰਾ ਇਕੱਠਾ ਹੀ ਉੱਠਿਆ ਸੀ ਹਾਂ ਅੱਛਾ ਇਕੱਠਾ ਹੀ ਪਹਿਲਾਂ ਉੱਥੇ ਅਤੇ ਜਗਮਗੇ ਯਾਦ ਹੈ ਕਾਹਨ ਕਾਹਨ ਕੋਈ ਵੀ ਇੱਥੇ ਇੱਥੇ ਜੀ ਜੋ ਜੋ ਜੀ ਆਪਣੇ ਥਾਣਾ ਚ ਗਏ ਅੱਛਾ ਕਿਹੜੇ ਪਿੰਡ ਆਏ ਸੀ ਜਗਮਗੇ ਅੱਛਾ ਜਗਮਲੇਰ ਜਗਮਲੇਰ ਹਾਂ ਜਗਮਲੇਰ ਅੱਛਾ ਉਹ ਉੱਥੋਂ ਕਿੰਨਾ ਕੁ ਸੀਗਾ ਤੁਹਾਡੇ ਪਿੰਡ ਤੋਂ ਉੱਥੋਂ ਉੱਥੋਂ ਥੋੜ੍ਹਾ ਹੀ ਸੀ ਤੁਸੀਂ ਸ਼ਹਿਰ ਅੱਛਾ ਤੁਹਾਨੂੰ ਗੋਲਗਾਂ ਉੱਥੋਂ ਅੱਛਾ ਤੁਰ ਕੇ ਹੀ ਆ ਗਏ ਸੀ ਉੱਥੇ ਨਹੀਂ ਨਹੀਂ ਤੁਰ ਕੇ ਉੱਠਾਂ 'ਤੇ ਅੱਛਾ ਊਠਾਂ 'ਤੇ ਬਹਿ ਕੇ ਆਏ ਉੱਠਾਂ 'ਤੇ ਬੱਚੇ ਤਾਂ ਛੋਟੇ ਛੋਟੇ ਊਠਾਂ 'ਤੇ ਬਾਹਰ ਆ ਅਤੇ ਬਾਕੀ ਛੋਟੇ ਅੱਛਾ ਉੱਠਾਂ 'ਤੇ ਆ ਤੋ ਛੋਟੇ ਆਏ ਅੱਛਾ ਤੇ ਜਦੋਂ ਉੱਠੇ ਹੋ ਤੁਸੀਂ ਤੇ ਉਦੋਂ ਕੋਈ ਘਰੋਂ ਸਮਾਨ ਸਮੂਨ ਵੀ ਚੁੱਕਿਆ ਸੀ ਨਾ ਸਮਾਨ ਨਹੀਂ ਚੁੱਕਣ ਦਿੱਤਾ ਅੱਛਾ ਨਾ ਯਾਨੀ ਇੰਨਾ ਟਾਈਮ ਨਹੀਂ ਮਿਲਿਆ ਸਮਾਨ ਚੁੱਕਣ ਦਾ ਟਾਈਮ ਨਹੀਂ ਮਿਲਿਆ ਅੱਛਾ ਤੇ ਉਹ ਸਮਾਨ ਤਾਂ ਤਾਵਾਂ ਤਾਵਾਂ ਦਾ ਵਰਤਣ ਵਰਤਣ ਆਇਆ ਪਹਿਲੋਂ ਜਦੋਂ ਜਗਮੇ ਲੈ ਗਿਆ ਹੈ ਅੱਛਾ ਜੋ ਪਹਿਲੋਂ ਜੋ ਖਾਸ ਸਮਾਨ ਸਾਰਾ ਹੋਇਆ ਅੱਛਾ ਸਾਰਾ ਸਮਾਨ ਉਂਝ ਹੀ ਛੱਡ ਆਏ ਉਂਝ ਹੀ ਛੱਡ ਆਏ ਅੱਛਾ ਖੁੱਲ੍ਹੇ ਉਂਝੇ ਅਤੇ ਡੰਗਰ ਡੁੰਗਰ ਵੀ ਸਨ ਆਪਣੇ ਡੰਗਰ ਹੈਗੇ ਸਨ ਹਾਂ ਉਹ ਵੀ ਛੱਡ ਆਏ ਉਹ ਵੀ ਛੱਡ ਆਏ ਉਹ ਆਦਮੀਆਂ ਗਾਣਾ ਦਾ ਸਹਾਰ ਨਹੀਂ ਉਹ ਵੀ ਛੱਡ ਆਏ ਸਭ ਬੂਹੇ ਖੁੱਲ੍ਹੇ ਸਭ ਕੋਲ ਬੂਹੇ ਖੁੱਲ੍ਹੇ ਛੱਡ ਆਏ ਉਵੇਂ
ਅੱਛਾ ਜਦੋਂ ਉੱਠੇ ਆ ਤੇ ਉਦੋਂ ਦੁੱਖ ਤੇ ਬੜਾ ਹੋਇਆ ਹੋਣਾ ਵਾ ਆਪਣਾ ਘਰ ਛੱਡਣ ਮਜ਼ਬੂਰੀਆਂ ਸਨ ਸਿੱਖਾਂ ਕਾਹਾਂ ਉਠਾ ਤਾ ਅੱਛਾ ਕੁੜੀਆਂ ਵੀ ਨੌਜਵਾਨਾਂ ਕੁੜੀਆਂ ਮੇਰੀ ਮਾਂ ਦਾਦੀ ਪੁੱਤਰ ਤੁਹਾਨੂੰ ਤਾਂ ਨਹੀਂ ਪਤਾ ਨੌਜਵਾਨਾਂ ਕੁੜੀਆਂ ਸਿੱਖਾਂ ਨੇ ਖੋਲ੍ਹਣ ਅਤੇ ਉਹਨਾਂ ਕੋਈ ਕੋਈ ਕੁੜੀਆਂ ਇੱਕ ਕੁੜੀ ਸੀ ਉਹ ਸਿੱਖ ਕੁਰਾਨ ਪਾਕ ਪੜ੍ਹੀ ਸੀ ਉਹ ਕੁਰਾਨ ਪਾਕ ਪੜ੍ਹੇ ਤੇ ਅੱਜ ਮੈਂ ਤਾਂ ਕੁਰਾਨ ਪਾਕ ਪੜ੍ਹਨੀ ਆ ਅੱਛਾ ਅਤੇ ਉਹ ਸਿੱਖਾ ਕਿ ਪੜ੍ਹਿਆ ਤਾ ਸਿੱਖਾਂ ਨੇ ਕੀ ਸਿੱਖਾਂ ਤੋਂ ਪੜ੍ਹਿਆ ਕਰ ਕੁਰਾਨ ਤੈਨੂੰ ਮੈਂ ਨਹੀਂ ਹੈਗਾ ਅੱਛਾ ਉਹਨੇ ਕਿਹਾ ਤੂੰ ਕੁਰਾਨ ਪਾਕ ਪੜ੍ਹਿਆ ਕਰ ਪੜ੍ਹਿਆ ਕਰ ਅੱਛਾ ਉਹ ਕੁਰਾਨ ਪਾਕ ਪੜ੍ਹਦੀ ਪਈ ਹੈ ਅਤੇ ਉਹਦੇ ਕੋਲ ਪਿੰਡ ਦਾ ਮੁੰਡਾ ਆ ਗਿਆ ਅੱਛਾ ਮੰਗਣ ਵਾਸਤੇ ਉਹ ਆਉਂਦੀ ਭਾਅ ਜੀ ਇਹ ਤਾਂ ਸਿੱਖ ਮੰਨੇ ਗਿਆ ਦਾਖਲ ਭਾਅ ਜੀ ਜੀ ਮੇਰੇ ਮਾਂ ਕੋਲ ਮਾਂ ਪਿਓ ਕੋਲ ਪਛਾਣ ਨਹੀਂ ਤਾਂ ਬੜੀ ਗੱਲ ਅੱਛਾ ਉਹ ਆਉਂਦਾ ਮੈਂ ਤੇਰਾ ਭਰਾ ਹਾਂ ਅੱਛਾ ਆਹ ਮੈਂ ਤੇਰਾ ਭਰਾ ਹਾਂ ਤੇ ਚੁੱਪ ਕਰਦਾ ਮੈਂ ਤੈਨੂੰ ਕਿਹੜੀ ਵਧੀਆ ਕਰਦਾ ਤੂੰ ਮੈਂ ਟਾਈਮ ਦੱਸ ਅੱਛਾ ਉਹ ਟਾਈਮ ਦੱਸ ਮੈਂ ਉਸ ਟਾਈਮ 'ਚ ਬਾਹਰ ਵਧੀਆ ਹੁੰਦੀਆਂ ਵਧੀਆ ਵਧੀਆ ਬਾਹਰ ਖੁੱਲ੍ਹੀਆਂ ਸਾਫ ਅੱਛਾ ਅੱਜ ਉਸ ਗੱਡੀ 'ਚ ਆ ਗਈ ਬੋਤਾ ਲੈ ਆਪਣਾ ਬੋਤਾ ਲੈ ਕੇ ਬੋਤਾ ਲੈ ਕੇ ਬੋਤਾ ਲੈ ਕੇ ਅਸਨ ਗਾਂ ਬੋਤੇ ਹੁੰਦੇ ਉਦੋਂ ਅੱਛਾ ਯਾਨੀ ਊਂਠ ਲੈ ਕੇ ਆਇਆ ਊਂਠ ਲੈ ਕੇ ਆਇਆ ਅੱਛਾ ਉਸ ਗੱਡੀ 'ਚ ਆ ਗਈ ਤਾਂ ਉੱਥੋਂ ਮੈਂ ਆ ਜਾਵਾਂਗੀ ਅੱਛਾ ਅਤੇ ਸਿੱਖ ਜਾਂਦਾ ਰਹੇਗਾ ਬਾਹਰ ਕਿਤੇ ਅਤੇ ਮੈਂ ਬਾਂਗਾ ਦਾ ਉੱਥੇ ਗੱਡੀ 'ਚ ਆ ਗਈ ਉਹ ਵਿਚਾਰੀ ਗੱਡੀ 'ਚ ਆ ਗਈ ਟੁੰਬਾ ਥੱਕ ਉਹਨਾਂ ਦਾ ਸਾਰਾ ਚੱਕ ਲਏ ਸੋਨਾ ਸਾਨਾ ਚੁੱਕ ਲਿਆ ਸੋਨਾ ਸਾਨਾ ਸਾਰਾ ਚੁੱਕ ਲਿਆ ਅੱਛਾ ਚੱਲ ਬਲਾ ਕੋਈ ਆ ਗਈ ਉਹ ਬਲਾ ਲੈ ਕੇ ਆ ਗਿਆ ਤਾਂ ਉਹ ਗੱਲਾਂ ਦੱਸਦੀ ਮੇਰੀ ਮਾਂ ਨੂੰ ਅੱਛਾ ਅਸੀਂ ਆਉਂਦੀਆਂ ਅਸੀਂ ਆਉਂਦੀਆਂ ਬੜੀਆਂ ਪਿਛਾਂ ਰਹਿ ਗਈਆਂ ਉਹਦਾ ਮੇਰੀ ਮਾਂ ਨੂੰ ਪਤਾ ਸੀ ਅੱਛਾ ਉਹ ਕੁੜੀ ਖੈਰ ਖਰੀਦਣਾ ਫਿਰ ਪਹੁੰਚ ਗਈ ਇੱਧਰ ਹੈਂ ਹਾਂ ਕੁੜੀ ਖੈਰ ਖਰੀਦਣਾ ਉਹ ਉਹਦਾ ਬਲਾ ਲਾਇਆ ਅੱਛਾ ਮੰਗਲਾ ਮੰਗਲਾ ਕਿਤੇ ਜਾਂਦਾ ਆ ਅਤੇ ਉਹਨੂੰ ਪੁੱਛਿਆ ਪਤਾ ਵਾ ਤਾਂ ਮੇਰੀ ਮਾਂ ਕੋਲ ਪਹੁੰਚਾ ਦੇਣੇ ਤੂੰ ਕਿੱਥੋਂ ਲਾ ਉਹਨੇ ਆਖਿਆ ਮੈਂ ਤੇਰਾ ਭਰਾ ਹਾਂ ਤੈਨੂੰ ਮੈਂ ਲੈ ਜਾ ਟਾਈਮ ਦੱਸ ਕਿੱਥੇ ਆਵਾਂ ਮੈਂ ਸਹੀ ਉਹਨੇ ਆਖਿਆ ਤੂੰ ਵਾਂਗਾ ਤੋਂ ਪਹਿਲੇ ਹੁਣ ਜਾ ਕੇ ਵਾਂਗਾ ਤੋਂ ਮਗਰੋਂ ਆ ਗਈ ਸਵੇਰ ਦੀਆਂ ਵਾਂਗਾ ਤੋਂ ਹਾਂ ਸਵੇਰ ਦੀ ਅੱਛਾ ਉਹ ਸਵੇਰ ਦੀਆਂ ਵਾਂਗਾ ਤੋਂ ਪਹਿਲੇ ਆ ਉੱਥੇ ਜਾ ਕੇ ਪਹੁੰਚ ਉੱਥੋਂ ਦਾ ਭਰਾ ਅੱਛਾ ਉੱਥੋਂ ਬਾਅਦ ਉੱਥੋਂ ਦੇ ਘਰ ਗਿਆ ਅੱਛਾ ਕਿੱਥੇ ਲੈ ਗਿਆ ਸੀ ਉਹ ਫਿਰ ਉਹਨੂੰ ਅੱਜ ਘਰ ਆਪਣੇ ਘਰ ਪਾਕਿਸਤਾਨ 'ਚ ਅੱਛਾ ਪਾਕਿਸਤਾਨ ਫਿਰ ਉਹਨੂੰ ਲੈ ਆਇਆ ਪਾਕਿਸਤਾਨ 'ਚ ਅੱਗੇ ਜਾਏ ਅੱਛਾ ਅਤੇ ਉਹਦੇ ਫਿਰ ਮਾਂ ਪਿਓ ਲੱਭ ਗਏ ਸਨ ਹੈਂ ਉਹਦੇ ਮਾਂ ਪਿਓ ਲੱਭ ਗਏ ਸਨ ਕੁੜੀ ਦੇ ਹਾਂ ਤੇ ਲੱਭ ਗਏ ਉਹ ਉਹਦਾ ਭਰਾ ਜੀ ਸੀ ਅੱਛਾ ਉਹਦਾ ਸੱਕਾ ਭਰਾ ਸੀ ਹਾਂ ਸੱਕਾ ਭਰਾ ਸੀ ਅੱਛਾ ਉਹ ਗੱਲਾਂ ਦੱਸਦੀ ਮੇਰੀ ਮਾਂ ਨੂੰ ਅਸੀਂ ਚੰਗੀਆਂ ਵੇਖੀਆਂ ਅਸੀਂ ਚੰਗੀਆਂ ਨਹੀਂ ਦੇਖੀਆਂ ਅੱਛਾ ਬਹੁਤ ਹੋਰ ਵੀ ਵਾਹਵਾ ਕੁੜੀਆਂ ਪਿੱਛੇ ਉਹਨੇ ਡੱਕ ਲਈਆਂ ਹੋਣੀਆਂ ਵਾ ਹਾਂ ਬਹੁਤ ਕੁੜੀਆਂ ਦੇਖੀਆਂ ਸਿੱਖਾਂ ਨੇ ਅੱਛਾ ਉਹ ਕੁੜੀ ਦੱਸਦੀ ਸੀਗੀ ਹਾਂ ਉਹ ਕੁੜੀ ਦੱਸਦੀ ਸੀ ਬਹੁਤ ਕੁੜੀਆਂ ਉਹਨਾਂ ਸਿੱਖਾਂ ਨੇ ਕਾਫਾ ਨਾਲ ਡੱਕੀਆਂ ਕੋਈ ਆ ਗਈਆਂ ਕੋਈ ਚੱਲ ਗਈਆਂ ਮਜ਼ਬੂਰ ਹੋਣੀਆਂ ਕੀ ਪਤਾ ਪਤਾ ਕੋਈ ਆ ਗਈਆਂ ਕੋਈ ਮਜ਼ਬੂਰ ਔਖਾ ਹੀ ਵੇਲਾ ਸੀਗਾ ਔਖਾ ਹੀ ਵੇਲਾ ਪਤਾ ਅੱਛਾ ਅਤੇ ਤੁਹਾਡੇ ਅੱਬਾ ਜੀ ਨੇ ਉੱਥੋਂ ਕੀ ਚੁੱਕਿਆ ਸੀ ਫਿਰ ਕਹਿੰਦੇ ਸੀ ਹੈਂ ਤੋ ਅੱਬਾ ਜੀ ਜਿਹੜੇ ਗੱਲ ਦੱਸਦੇ ਤੁਹਾਡੇ ਦੱਸਦੇ ਸੀ ਉਹ ਅੱਬਾ ਜੀ ਵਾਲੀ ਗੱਲ ਦੱਸੋ ਮੇਰੇ ਪਿਓ ਜੀ ਹਾਂਜੀ ਉਹ ਸਮਾਨ ਸਮੂਹ ਤੋਂ ਜਗ ਮੇਰੇ ਲੈ ਆਏ ਅਤੇ ਕੁਰਾਨ ਪਾਕ ਰਹਿ ਗਿਆ ਅੱਛਾ ਕੁਰਾਨ ਪਾਕ ਰਹਿ ਗਿਆ ਸੀ ਕਹਿੰਦਾ ਅੱਧ ਚਾਹ ਕਹਿੰਦਾ ਜਗ ਮੇਰੇ ਕਹਿੰਦਾ ਮੈਂ ਤਾਂ ਆਪਦਾ ਕੁਰਾਨ ਪਾਕ ਭੁੱਲ ਗਿਆ ਉਹ ਤਾਂ ਸਿੱਖ ਪਾਤੇ ਉਹਨੂੰ ਤਾਂ ਗਰਾ ਦੇਣਗੇ ਅੱਛਾ ਅਤੇ ਮੇਰੇ ਬੜਾ ਆਖਣ ਅੱਬਾ ਉਹ ਗਏ ਸਾਰਿਆਂ ਦੇ ਉੱਥੇ ਰਹਿ ਗਏ ਕਹਿੰਦਾ ਸਾਰਿਆਂ ਦੇ ਰਹਿ ਗਏ ਮੈਂ ਨਹੀਂ ਛੱਡ ਮੈਂ ਨਹੀਂ ਛੱਡਦਾ ਅੱਛਾ ਮੈਂ ਤਾਂ ਆਪਦਾ ਕੁਰਾਨ ਪਿੱਛੋਂ ਮੁੜ ਪਿਆ ਅੱਛਾ ਪਿੱਛੋਂ ਮੁੜ ਪਿਆ ਅਤੇ ਉਹ ਗਰੇ ਸਮਾਨ ਛੱਡਦੇ ਅਤੇ ਮੇਰੇ ਪਿਓ ਦੇ ਅੱਗੋਂ ਵੀ ਜਾਂਦੇ ਮੇਰੇ ਬੜਾ ਆਪਦੇ ਪਿਓ ਦੇ ਮੈਂ ਅੱਗੋਂ ਵੀ ਜਾਂਦੇ ਸਮਾਨ ਛੱਡਦੇ ਉੱਥੇ ਜੱਗ ਮੈਂ ਗਏ ਅੱਛਾ ਅਤੇ ਮੇਰਾ ਪਿਓ ਉੱਥੇ ਜਾਇਆ ਅਤੇ ਪੁੱਤੋਂ ਤੋਂ ਮੀਂਹ ਵੀ ਮੇਰੀ ਮਾਂ ਆਖੇ ਮੀਂਹ ਵੀ ਆਖੇ ਹੋਣਾ ਅੱਛਾ ਇੰਨਾ ਜ਼ਿਆਦਾ ਯਾਨੀ ਕਿ ਬਾਰਿਸ਼ਾਂ ਹੁੰਦੀਆਂ ਸਨ ਬਾਰਿਸ਼ਾਂ ਬਣੀਆਂ ਉਹ ਜੰਗ ਦੇ ਵਿੱਚ ਅੱਛਾ ਮੇਰੀ ਮਾਂ ਆਖੇ ਮੀਂਹ ਵੀ ਆਖੇ ਹੋਣਾ ਅਤੇ ਮੇਰਾ ਪਿਓ ਕੰਬਦਾ ਕੰਬਦਾ ਤੂੰ ਮੇਰੇ ਬਣਾਵਾਂ ਅੱਧ ਜਾ ਕੇ ਲਗਨ ਗਏ ਮੇਰੇ ਬਣਾਵਾਂ ਚੱਕੇ ਵਾਲ ਵਾਲੀ ਅਤੇ ਚੱਕ ਦੇ ਉੱਥੇ ਜਾਇਆ ਜੰਗ ਗਏ ਕਲਾਂਗ ਪਾਕ ਨਹੀਂ ਸਕਦਾ
ਅੱਛਾ ਕੁਰਾਨ ਪਾਕ ਲੈ ਆਏ ਫਿਰ ਉਹ? ਅੱਛਾ ਜੱਗ ਮਲੇਰ ਫਿਰ ਪਹੁੰਚ ਗਏ ਉਹ? ਪਹੁੰਚ ਗਏ। ਅੱਛਾ ਅਤੇ ਜੱਗ ਮਲੇਰ ਫਿਰ ਕਿੰਨਾ ਕੁ ਚਿਰ ਬੈਠੇ ਸੀ? ਜੱਗ ਮਲੇਰ ਕੋਲ ਬੈਠੇ ਸਭ ਕੋਲ 2 ਮਹੀਨੇ। ਅੱਛਾ 2 ਮਹੀਨੇ ਬੈਠੇ ਫਿਰ ਉੱਠੇ, ਪਤਾ ਨਹੀਂ ਕਿਹਦੇ ਚੱਕਰ ਸੀ ਜਾਂਦੇ, ਉੱਥੇ ਕੋਲ 2 ਮਹੀਨੇ ਬੈਠੇ। ਅੱਛਾ ਫਿਰ ਉੱਥੋਂ ਕਿਸੇ ਹੋਰ ਚੱਕ 'ਚ ਗਏ? ਕਿਸੇ ਹੋਰ ਚੱਕ ਦਾ ਨਾਂ ਆਉਂਦਾ ਸੀ ਪਰ ਭੁੱਲ ਗਏ। ਅੱਛਾ ਭੁੱਲ ਗਏ ਚੱਕ ਦਾ ਨਾਂ। ਉੱਥੇ ਕਿੰਨਾ ਕੁ ਚਿਰ ਰਹੇ ਸੀ? ਉਹ ਜਿਹੜਾ ਦੂਜੇ ਚੱਕ ਗਏ ਸੀ ਉੱਥੇ ਕਿੰਨਾ ਕੁ ਚਿਰ ਫਿਰ ਬੈਠੇ ਸੀ? ਉੱਥੇ ਬਸ 2 ਮਹੀਨੇ ਬੈਠੇ। ਅੱਛਾ ਫਿਰ ਉੱਥੋਂ ਫਿਰ ਕਿੱਧਰ ਨੂੰ ਗਏ? ਉੱਥੋਂ ਫਿਰ ਉਹ ਚੱਕ 'ਚ ਗਏ। ਅੱਛਾ ਉੱਥੇ ਬੈਠੇ, ਇੱਥੋਂ ਫਿਰ ਉੱਠਦੇ ਅਤੇ ਇੱਥੇ ਆ ਗਏ। ਕਿੱਥੇ? ਇੱਥੇ ਬੰਗਾ ਦੱਸਦਾ, ਮੇਰੇ ਬੰਗਾ ਅਗਰ ਉੱਥੇ ਆ ਗਿਆ ਅਤੇ ਇਹਨੇ ਫਿਰ ਨਾ ਸਾਰਿਆਂ ਕੂਲੀ। ਅੱਛਾ ਅਤੇ ਮੇਰੇ ਬੰਗਾ ਕੋਈ ਕਿਹੜੇ ਗਏ ਚਾਚੇ ਕੋਲ ਕਿਹੜੇ ਗਏ, ਮੇਰਾ ਬੰਗਾ ਇੱਥੇ ਗਿਆ। ਅੱਛਾ ਇੱਥੇ ਗਿਆ ਕਹਿੰਦੇ ਫਿਰ ਹੱਥਾਂ 'ਤੇ ਕਬਜ਼ਾ ਕਰ ਲਿਆ। ਅੱਛਾ ਹੱਥਾਂ 'ਤੇ ਕਬਜ਼ਾ ਕਰ ਲਿਆ ਅਤੇ ਫਿਰ ਬਾਬਾ ਸਾਡਾ ਗਿਆ ਵੀ ਆ ਲਓ। ਇਹ ਕੂਲੀ ਪਿੰਡ 'ਚ? ਹਾਂ ਨਹੀਂ ਇੱਥੇ 99 'ਚ। ਅੱਛਾ ਜਿੱਥੇ ਹੁਣ ਬੈਠੇ? ਹਾਂ ਕਬਜ਼ਾ ਕਰਦਾ ਹੱਥਾਂ 'ਤੇ, ਹੁਣ ਤੁਸੀਂ ਆ ਜਾਓ, ਮੈਂ ਕਬਜ਼ਾ ਕਰ ਲਿਆ। ਅੱਛਾ ਫਿਰ ਉਹਨਾਂ ਨੂੰ ਗਿਆ ਇੱਥੇ। ਅੱਛਾ ਫਿਰ ਇੱਥੋਂ ਉੱਥੇ ਅਤੇ ਗਏ ਮੇਰੇ ਪੇਕੇ 'ਤੇ ਗਏ ਇੱਥੇ ਗੂਰੇ, ਗੂਰੇ ਅਤੇ ਨੰਦੂ ਮੇਰੇ ਪੇਕੇ ਇੱਥੇ ਜਾਂਦੇ। ਕਿਹੜਾ ਪਿੰਡ ਦੱਸਿਆ? ਮੂਰਲੇ? ਨਹੀਂ ਬੂਰੇ, ਬੂਰੇ ਬੂਰਾ ਸ਼ਹਿਰ ਲੱਗਦਾ ਸੀ, ਬੂਰਾ ਸ਼ਹਿਰ 'ਤੇ। ਅੱਛਾ ਬੂਰਾ ਸ਼ਹਿਰ ਗਏ ਮੇਰੇ ਚਾਹੇ ਪਤਾ ਨਹੀਂ ਜਾ ਨਹੀਂ ਆਉਂਦਾ, ਅਜੇ ਕੁਛ ਬਜੇ ਦੇ ਪਿੰਡਾਂ ਨਾ ਆਏ। ਅੱਛਾ ਉਹ ਮੇਰਾ ਬੜਾ ਦੱਸਦਾ ਉਹ ਉੱਥੇ ਆ ਗਿਆ, ਤੁਹਾਨੂੰ ਬਸ ਕੋਈ ਕਿਸੇ ਕੋਈ ਕਿਸੇ ਕੋਈ ਕਿਸੇ ਬਸ ਵਿਛੋੜੇ ਪਾ ਤੇ। ਅੱਛਾ ਇਹ ਦੱਸੋ ਕਿ ਜਦੋਂ ਉੱਥੋਂ ਤੁਸੀਂ ਪਿੰਡੋਂ ਉੱਠੇ ਹੋ ਅਤੇ ਉਹ ਫਿਰ ਊਂਠਾਂ 'ਤੇ ਹੀ ਤੁਸੀਂ ਪਾਕਿਸਤਾਨ ਪਹੁੰਚੇ ਜਾਂ ਫਿਰ? ਅੱਛਾ ਊਂਠਾਂ 'ਤੇ ਨਹੀਂ, ਕੋਈ ਊਂਠਾਂ 'ਤੇ ਚਲੇ ਉਸ ਲੈ ਕੇ ਉਹ ਪਾਕਿਸਤਾਨ ਪਹੁੰਚੇ ਚੌਥੋਂ 'ਤੇ ਗੱਡੀਆਂ 'ਤੇ ਗਏ। ਅੱਛਾ ਗੱਡੀਆਂ 'ਚ ਤੁਸੀਂ ਇਹ ਗੱਡੀਆਂ 'ਚ ਵਿੱਚ ਆਏ ਸੀ? ਹਾਂ ਗੱਡੀਆਂ ਦੇ ਵਿੱਚ, ਗੱਡੀਆਂ 'ਚ ਮੈਂ ਨਹੀਂ ਬੋਲੀ ਹੈਗਾ। ਅੱਛਾ ਆਪ ਉੱਤਰ ਕੇ ਦਵਾ ਦਾ ਉੱਤਰ 'ਤੇ ਫਤਿਹ ਕੋਈ ਸਾਨੂੰ ਮਾਰਨਾ ਦੇ ਅਤੇ ਮੈਂ ਉਸ ਰੰਗੀ ਸਿੰਘ ਫਤਿਹ ਸਿੰਘ ਮੁੰਡੇ ਜਾਂਦੇ ਅਤੇ ਇੱਕ ਭਾਈਆਂ ਦਾ ਉਹ ਯਾਰ ਉਹ ਗਾਫਲੀ ਆਈ ਬੱਚੀ ਆਈ ਇੱਥੋਂ ਵੱਜ ਗਈ ਵੱਜੋ ਅਜੇ ਉਹ ਗਾਂਦਾ ਦੇਖਦਾ। ਅੱਛਾ ਉਹ ਗਾਫਲ ਆਈ ਜਾਂਦਾ ਗਾ ਕਿਵੇਂ ਸਾਰੇ 'ਚ ਤੂੰ ਮੇਰਾ ਬੜਾ ਆਉਂਦਾ ਜੀ ਨੂਰ ਲਾਈ ਉਹ ਤਾਂ ਗੱਬੇ 'ਚ ਭੱਜ ਗਈ ਮੇਰੀ ਮਾਂ ਦੀ ਭੱਜੋ ਵੇ ਭੱਜੋ ਵੇ ਉਦੋਂ ਮਾਝਾ ਜੀ ਉਦੋਂ ਕੋਈ ਲੈ ਗਿਆ ਹੋਵੇ ਉਹ ਗੱਡੀਆ ਰੋਕਿਆ ਉਹਨਾਂ ਉਹਨਾਂ ਗੱਡੀ ਰੋਕੋ ਬੱਚੀ ਦਿੱਤੇ ਅਸੀਂ ਉਹ ਦਵਾਂ ਵੀ ਪੱਕਾ ਕਹਿੰਦੇ ਤੁਸੀਂ ਬੱਚਾ ਰਹੇਗਾ ਗੱਡੀ ਨਹੀਂ ਅਸੀਂ ਚੋਣ ਗਏ। ਅੱਛਾ ਹਾਂ ਬਾਜੀ ਦਾਤ ਖਾ ਲਿਆ ਉਹਨਾਂ ਨੂੰ ਗੱਡੀ ਰੋਕੀ ਅਸੀਂ ਚੋ ਮੇਰਾ ਬੜਾ ਬੱਚਾ ਲੰਗਰ ਖਾਦਾ ਉਸਦਾ ਜੀ ਅਤੇ ਇੱਕ ਕੁੱਤੇ ਦੇ ਵੱਜਦਾ ਉਹਨੇ ਮੈਨੂੰ ਮੋਢਿਆਂ ਨੂੰ ਬਿਠਾਇਆ। ਅੱਛਾ ਮੋਢਿਆਂ ਨੂੰ ਬਿਠਾਇਆ ਤਾਂ ਨਹੀਂ ਗਿਆ ਆਹਦਾ ਯਾਰ ਹਾਂ ਬੱਚੀ ਚਾਹੀਦੀ ਤਾਂ ਨਹੀਂ ਉਹ ਆਉਂਦਾ ਹਾਂ ਮੇਰੀ ਭੈਣ ਹੈ ਅਸੀਂ ਭਲੇ ਗਏ ਘਰ ਘਰ ਆ ਤੇ ਉੱਤੇ ਤੇ ਪਾਸ ਭਰ ਅਤੇ ਇਹ ਮੇਰੀ ਭੈਣ ਹੈ ਉਹਨੇ ਆਖਿਆ 10 ਗਏ ਨਿਸ਼ਾਨੀ ਮੈਂ ਤਾਂ ਕਿਸੇ ਹੋਰ ਦੀ ਬੱਚੀ ਤੁਹਾਨੂੰ ਮੈਂ ਫੜਾ ਦਿਆ ਨਹੀਂ ਅੱਛਾ ਉਹਨੇ ਪੰਜਾਂ ਦਿਨਾਂ ਦੱਸੇ ਆ ਵੀ ਤਾਂ ਚਾਚਿਆਂ ਦੇ ਭਰਾਵਾਂ ਦੇ ਮਾਂ ਦਾ ਉਹਨੂੰ ਫਿਰ ਬੱਚੇ ਗਏ ਸੀ ਮੈਨੂੰ ਫੜਾ। ਅੱਛਾ ਫਿਰ ਤੁਹਾਨੂੰ ਫੜਾ ਤੁਹਾਡੇ ਭਰਾ ਦੇ ਹਵਾਲੇ ਕਰਤਾ? ਹਾਂ ਆ ਲੈ ਲਓ ਬਾਈ। ਅੱਛਾ ਤੁਸੀਂ ਇਹ ਫਿਰ ਜਦੋਂ ਭਰਾ ਨੂੰ ਵੇਖਿਆ ਆਪਣੇ ਭਰਾ ਨੂੰ ਮਿਲੇ ਵੇ ਫਿਰ ਰੋਣਾ ਤਾਂ ਬੜਾ ਆਇਆ ਹੋਣਾ ਵਾ? ਮੇਰਾ ਬੜਾ ਬੜਾ ਮੈਂ ਤਾਂ ਰੋਂਦੀ ਸਾਗ ਗਈ। ਹਾਂ ਮੇਰਾ ਬੜਾ ਬੜਾ ਰੋਇਆ ਸਾਨੂੰ ਬੜੀ ਗੱਲ ਹੈ ਤੂੰ ਭੈਣ ਲੱਭ ਗਈ ਚਈ ਕਿਸਮ ਚੰਗੀ ਲੱਭੀ ਗੁਆਚੀ ਹੋਈ ਭੈਣ ਜਦੋਂ ਲੱਭ ਗਈ ਤੇ ਫਿਰ ਦੋਵੇਂ ਭੈਣ ਭਰਾ ਗੱਲ ਲਾ ਕੇ ਵਾਹਵਾ ਰੋਏ ਚੋ ਜੋ ਬਾਤ ਬੜਾ ਰੋਇਆ। ਅੱਛਾ ਤੂੰ ਮਾਧਿਆ ਤਾਂ ਕੀ ਬਣੇ ਆ। ਅੱਛਾ ਤੇ ਫਿਰ ਆਪਣੇ ਮਾਂ ਪਿਓ ਕੋਲ ਫਿਰ ਆ ਗਏ ਤੁਸੀਂ? ਹਾਂ ਉਹ ਵੀ ਗੱਡੀ 'ਚ ਸਨ? ਉਹ ਵੀ ਗੱਡੀ 'ਚ। ਅੱਛਾ ਗੱਡੀ 'ਚ ਆਏ ਅਤੇ ਉੱਠਾਂ ਆਏ ਕਦੇ ਟੁੱਟ ਗਏ।
ਅੱਛਾ ਉੱਤੇ ਸਮਾਨ ਸਮੂਨ ਗੱਦਿਆ ਅਤੇ ਗੱਦੀਆਂ ਸਾਰੇ ਮੁਸਲਮਾਨ ਗੱਦੀਆਂ 'ਚ ਆਏ ਨੇ ਅੱਛਾ ਅੱਛਾ ਇਹ ਦੱਸੋ ਕਿ ਤੁਹਾਨੂੰ ਕਦੀ ਆਪਣਾ ਪਿੰਡ ਯਾਦ ਆਇਆ ਵਾ ਮੋਦੀ ਮੈਂ ਤਾਂ ਸੱਤੀ ਆ ਨਹੀਂ ਮੇਰੀ ਮਾਂ ਹੀ ਦੱਸਦੀ ਅੱਛਾ ਬਹਿ ਜਾਣੀ ਗੱਲਾਂ ਕਰਦੀ ਨਹੀਂ ਉਹ ਤਾਂ ਕਦੇ ਦਿਲ ਕੀਤਾ ਕਿ ਜਾ ਕੇ ਵੇਖੀਏ ਆਪਣਾ ਪੁਰਾਣਾ ਪਿੰਡ ਉਹ ਮੈਂ ਤਾਂ ਨਹੀਂ ਦੇਖਿਆ ਤਾਂ ਮੇਰੀ ਮਾਂ ਨੂੰ ਬਲਾਵਾਂ ਨੂੰ ਬੇਚਾਰਾ ਦੇਖ ਕੀਤਾ ਅੱਛਾ ਅੱਗਾ ਉੱਥੇ ਅੱਗਾ ਪਾਣੀ ਹੁੰਦਾ ਦੰਦ ਕੀ ਪਤਾ ਦੋਸਤੋਂ ਸੋਚੀਆਂ ਪਗਲ ਪਾਣੀ ਹੁੰਦਾ ਅਸੀਂ ਬਾਬਾ ਉੱਤੇ ਵਿਆਹ 'ਤੇ ਚਾਚੀਆਂ ਰੱਖ ਲੈਂਦੇ ਅੱਛਾ ਉਹ ਨਿਕਲ ਜਾਂਦਾ ਤਾਂ ਉਹ ਪੀਂਦੇ ਅਸੀਂ ਇਹ ਪਾਣੀ ਨੂੰ ਕਿੱਥਾ ਕਰੇ ਤੁਹਾਨੂੰ ਕੀ ਪਤਾ ਹੁਣ ਤੁਸੀਂ ਆਉਂਦੇ ਹੋ ਵਿਆਹ ਚੰਗਾ ਉਹ ਚੰਗਾ ਪਾਣੀ ਸੀ ਨਹੀਂ ਆਉਂਦਾ ਪਗਲ ਉਹ ਅਸੀਂ ਪਾਣੀ ਪੀਂਦੇ ਅੱਛਾ ਉੱਥੇ ਤਾਂ ਤੁਹਾਡੇ ਪਿੰਡ ਖੂਹ ਵੀ ਹੁੰਦਾ ਸੀ ਕੋਈ ਸਾਰੇ ਪੰਜਾਬ 'ਚ ਖੂਹ ਹੁੰਦੇ ਨਹੀਂ ਤਾਂ ਉਹ ਉੱਥੇ ਜ਼ਮੀਨਾਂ ਜ਼ਮੂਨਾਂ ਜਿਹੜੀਆਂ ਸੀਗੀਆਂ ਫਸਲਾਂ ਬੀਜਦੇ ਉਹ ਖੂਹਾਂ ਦੇ ਪਾਣੀ ਨਾਲ ਬੀਜਦੇ ਸੀ ਜਾਂ ਨਹਿਰੀ ਪਾਣੀ ਲੱਗਦਾ ਸੀ ਨਹੀਂ ਮੰਜਾ ਜੀ ਬਾਰਿਸ਼ਾਂ ਦੇ ਪਾਣੀਆਂ ਫਸਲਾਂ ਹੁੰਦੀਆਂ ਅੱਛਾ ਬਾਰਿਸ਼ਾਂ ਦੇ ਹੁੰਦਾ ਸੀ ਬਾਰਿਸ਼ਾਂ ਦੇ ਅੱਛਾ ਬਰਾਨੀ ਇਲਾਕਾ ਸੀਗਾ ਬਰਾਨੀ ਇਲਾਕਾ ਸੀ ਅਤੇ ਫਸਲਾਂ ਇੰਨੀ ਹੁੰਦੀਆਂ ਪੁੱਤ ਮਿੱਟੀ ਹੈ ਆਪਾਂ ਮਿੱਟੀ ਕਿਸ ਕਰ ਲਈਏ ਅੱਗੇ ਅੱਗੇ ਬੁਖਾਰੀਆਂ ਹੁੰਦੀਆਂ ਮੇਰੀ ਮਾਂ ਦੱਸਦੀ ਹੁੰਦੀ ਦੋਨੋਂ ਕੀ ਪਤਾ ਦੋਨੋਂ ਦਾ ਸੋਚਣ ਲੱਗੀਆਂ ਜੀ ਬੁਖਾਰੀਆਂ ਹੁੰਦੀਆਂ ਕੁੱਠ ਕੁੱਠ ਜਗੀਆਂ ਸਾਰੀਆਂ ਭਰੀਆਂ ਹੁੰਦੀਆਂ ਜਿਉਂ ਛੋਲੇ ਉਹਨੂੰ ਬੇਲਾ ਸਾਦੇ ਬੇਲਾ ਅੱਛਾ ਜਿਉਂ ਛੋਲਿਆਂ ਨੂੰ ਬੇਲਾ ਦਾ ਸਾਦੇ ਬੇਲਾ ਖਾਣਾ ਹੁੰਦਾ ਕਣਕ ਥੋੜ੍ਹੀ ਹੁੰਦੀ ਤੁਹਾਡੀ ਬੜੀ ਬੜੀ ਮਿਹਰਬਾਨੀ ਅੰਮਾ ਜੀ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਵਾ ਅੱਲਾ ਤਾਲਾ ਤੁਹਾਨੂੰ ਤੰਦਰੁਸਤੀ ਦੇਵੇ ਸਿਹਤ ਦੇਵੇ ਇਹਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਮੁੱਕ ਗਈ ਸੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨਦੀਮ ਵਿਰਸਾ ਵਲੌਗਸ ਨੂੰ ਸਬਸਕ੍ਰਾਈਬ ਵੀ ਕਰ ਲਿਓ ਹੁਣ ਅਸੀਂ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਅੱਲਾ ਬੇਲੀ ਪਾਕਿਸਤਾਨ ਜ਼ਿੰਦਾਬਾਦ